करो, बंद करो। अक्षय कुमार जी फिल्म बंद करो, बंद करो, बंद करो। कोई तनख्वाह नहीं मिली, पौने दो साल हो नहीं, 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 सब वेले बैठे हैं, की तनख्वाह नहीं मिली। बड़ी मुश्किल काम लग गया होना, हूं सब बच्चे थोड़े लगे, उम्मीद जागी नहीं पाया होगा। दिवाली बेकार की, दो साल दिवाली चल रहे हैं, बर्बाद हो गए सर। आठे साल बड़ा बना रहे ना, बल्कि देखो, बट देखो सर, मेरे स्टाफ अच्छे, फैमिली है, अच्छे बच्चे हैं, सब काम कर रहे हैं। अगर उन्होंने पैसा नहीं मिलेगा कम करोगे खाओगे? मैं देखो, मैं कंपनी का तुम्हारी, मैं अर्जी लेके ऊपर दे देता, मैं कोई वो चला कि इसकी ऑब्जेक्शन हो रही है, मैं टाइम दे दो, मैं जिसको लेटर दे दूंगा अगर कि सर ये प्रॉब्लम है, कुछ इशू आ रहा है, तो मैं आपका जो भी इशू आता है पाऊंगा। एक तो स्वर्ण सिंह वालों ने बंद कर, बस बस दूसरा रेलवे रोड पर ये हमारे साथी जाकर उन्होंने भी बंद कर दी। हमारी सिर्फ एक ही बात है कि ये जो अक्षय कुमार की फिल्म है ये बंद कर दो, बस। और अरे सभी के बच्चे हैं, सिर्फ मोदी के बच्चे नहीं है, मोदी का घर नहीं है, कोई और नहीं है, नानी पानी के लिए कर रहा है। मुझे मोदी से कोई मतलब नहीं है, मुझे मतलब किसी, जहाँ मैं रह रहा हूँ ना, मैं आपके इसमें रह रहा हूँ। देखो बेटा जी, आपके बच्चे है, हमारे भी बच्चे हैं, मैं कह रहा हूँ ना, हमारे बच्चे पीछे भूखे मर रहे थे, दूसरे के बच्चे मैं कह रहा हूँ। देखो ना, मैं कोई कानून चलता है ना, लॉ होता है ना, मेरे यहाँ भी क्या कंपनी की सुनना है, मेरे सुनने में है नहीं ना। फिल्म अक्षय कुमार जी का विरोध करने पहुंचे, गल करांगे सर, अज जिहड़ी अक्षय कुमार जी फिल्म दा विरोध क्यों कर रहे हो? अक्षय कुमार और कुछ जो अजय देवगन ज होर कुछ कलाकार है जिहड़े लगातार जिहड़ी आ मोदी दी जिहड़ियां लोक विरोधी और किसान विरोधी जिहड़ियां नीतियां आ ओह लगातार उन्हां दी पुष्टपनाही कर रहे आ ते उहदी जिहड़ी आ हर पासे पब्लिसिटी कर रहे आ। ते पिछले समय दौरान किसानां दे खिलाफ अक्षय कुमार जिहड़ा आ ओह खुल के मोदी दे हक दे विच आया, तो इस करके जो अभी समझते हैं कि भाई ये जिहड़ा लोक विरोधी आ, किसान विरोधी आ, इस करके इसकी फिल्म जिहड़ी आ ਉਹ ਆਈ ਆ ਸੂਰਿਆਵੰਸ਼ੀ, ਅਸੀਂ ਉਹਦਾ ਵਿਰੋਧ ਕਰਕੇ ਇਹਨੂੰ ਬੰਦ ਕਰਨ ਦੇ ਲਈ ਇੱਥੇ ਆਪਾਂ ਆਏ ਸੀ। ਇੱਕ ਪਾਸੇ ਅਕਸ਼ੈ ਕੁਮਾਰ ਵਰਗੇ ਐਕਟਰ ਨੇ ਪਤੀ ਸਾਨੂੰ ਸੀਪਰ ਜੋ ਕੋਵਿਡ ਦੇ ਵਿੱਚ ਹੋਵੇ ਕਿਸਾਨੀ ਸੰਘਰਸ਼ ਹੋਏ, ਕਿਸਾਨਾਂ ਨੂੰ ਖੁੱਲ੍ਹ ਕੇ ਸਾਹਮਣੇ ਆਏ ਨੇ, ਜਿਸ ਦਿਨ ਆਉਣ ਦੇ ਨਾਲ ਮੋਦੀ ਸਰਕਾਰ ਨੇ ਉਹਨਾਂ 'ਤੇ ਵੀ ਅਟੈਕ ਕੀਤਾ, ਕਿਸ ਤਰ੍ਹਾਂ ਦੇ? ਬਿਲਕੁਲ, ਜਿਹੜੀਆਂ ਮੋਦੀ ਹਕੂਮਤ ਆ ਉਹਨਾਂ ਹਰ ਇੱਕ ਜਿਹੜਾ ਸੈਲੀਬ੍ਰਿਟੀ ਸੀਗਾ, ਜਿਹੜਾ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਆਇਆ, ਉਹਨਾਂ ਨੂੰ ਕਦੀ ਈਡੀ ਦੇ ਰਾਹੀਂ, ਕਦੀ ਹੋਰ ਏਜੰਸੀਆਂ ਦੇ ਰਾਹੀਂ ਜਿਹੜੀ ਪਰੇਸ਼ਾਨੀ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਆ। ਸੋਨੂੰ ਸੂਦ ਹੁਣੀ ਜਿਹੜਾ ਕੋਵਿਡ ਦੇ ਵਿੱਚ ਮਨੁੱਖਤਾ ਦੇ ਲਈ ਬੜੀ ਵੱਡੀ ਜਿਹੜੀ ਸਰਵਿਸ ਆਪਣੀ ਉਹ ਦਿੱਤੀ ਆ, ਅਤੇ ਅਸੀਂ ਉਹਨਾਂ ਦਾ ਸਾਰੇ ਹਰ ਕੋਈ ਜਿਹੜਾ ਇਨਸਾਨੀ ਕਦਰਾਂ ਕੀਮਤਾਂ ਨੂੰ ਪਛਾਣਨ ਵਾਲਾ ਮਨੁੱਖ ਆ ਉਹ ਉਹਨਾਂ ਦੀ ਇੱਜ਼ਤ ਕਰਦਾ। ਔਰ ਜਿਹੜੇ ਇਹ ਲੋਕ ਵਿਰੋਧੀ ਆ ਅਕਸ਼ੈ ਕੁਮਾਰ ਵਰਗੇ, ਇਹਨਾਂ ਨੇ ਪਿਛਲੇ ਸਮੇਂ ਦੌਰਾਨ ਇੱਕ ਜਿਹੜੀ ਮੋਦੀ ਦੀ ਆ ਪੱਤਰਕਾਰ ਬਣ ਕੇ ਇੰਟਰਵਿਊ ਲਈ, ਉਹ ਇੰਟਰਵਿਊ ਵੀ ਇੰਨੇ ਘਟੀਆ ਲੈਵਲ ਦੀ ਆ ਕਿ ਮੋਦੀ ਦੀਆਂ ਨਿੱਕ ਨਿੱਕੀਆਂ ਗੱਲਾਂ ਜਿਹਦਾ ਕੋਈ ਸਮਾਜ ਦੇ ਨਾਲ, ਦੇਸ਼ ਦੇ ਨਾਲ ਕੋਈ ਸਰੋਕਾਰ ਨਹੀਂ ਆ, ਉਹਨਾਂ ਚੀਜ਼ਾਂ ਨੂੰ ਬਹੁਤ ਵੱਡਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਮਤਲਬ ਕਹਿਣ ਤੋਂ ਭਾਵ ਆ ਇਹ ਮੋਦੀ ਭਗਤ ਵਾ, ਔਰ ਇਹਦੀ ਜਿਹੜੀ ਇਸ ਚੀਜ਼ ਦਾ ਜਿਹੜਾ ਵਿਰੋਧ ਹੋਣਾ ਜ਼ਰੂਰੀ ਸੀ, ਸਾਡੀ ਸਾਰੇ ਸਮੁੱਚੀਆਂ ਜਥੇਬੰਦੀਆਂ ਨੇ ਅੱਜ ਇੱਥੇ ਇਕੱਠੇ ਹੋ ਕੇ ਇਹਦਾ ਵਿਰੋਧ ਕੀਤਾ। ਦਿੱਲੀ ਵਿਖੇ ਪਿਛਲੇ ਦਿਨੀ ਬਾਰਡਰ ਦੇ ਵਿੱਚ ਕਿਸਾਨਾਂ ਦੇ ਟੈਂਟਾਂ ਨੂੰ ਅੱਗ ਲਾ ਦਿੱਤੀ ਗਈ, ਲੱਗ ਗਈ ਐਕਸੀਡੈਂਟ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼ਰਾਰਤ ਸੀ ਕਿਸੇ ਦੀ ਕਿ ਆਟੋਮੈਟਿਕ? ਨਹੀਂ, ਉੱਥੇ ਤੁਸੀਂ ਜਦੋਂ ਨਾ ਸਾਲ ਦੇ ਲਗਭਗ ਹੋ ਗਿਆ ਅੰਦੋਲਨ ਉੱਥੇ ਚੱਲਦਿਆਂ ਨੂੰ, ਉੱਥੇ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀ ਸ਼ਰਾਰਤ ਦੇ ਤੌਰ 'ਤੇ ਹੋਈਆਂ, ਲੇਕਿਨ ਸਰਕਾਰ ਵਾਰ ਵਾਰ ਉੱਥੇ ਜਿਹੜਾ ਮਨੋਬਲ ਸਾਡੇ ਕਿਸਾਨਾਂ ਦਾ ਤੋੜਨਾ ਚਾਹੁੰਦੇ ਆ, ਲੇਕਿਨ ਇਹਨਾਂ ਹਰਕਤਾਂ ਦਾ ਕਿਸਾਨਾਂ ਦੇ ਉੱਤੇ ਕੋਈ ਬਿਲਕੁਲ ਨਹੀਂ ਅਸਰ ਹੋਇਆ, ਔਰ ਕਿਸਾਨ ਜਿਹੜੇ ਮਜ਼ਬੂਤੀ ਦੇ ਨਾਲ ਉੱਥੇ ਬੈਠੇ ਹੋਏ ਆ, ਅਤੇ ਇਹ ਜਿਹੜੀ ਇੱਦਾਂ ਦੀਆਂ ਗੰਭੀਰ ਜਿਹੜੀਆਂ ਚੀਜ਼ਾਂ ਉਹ ਅਸੀਂ ਉਹਦੀ ਜਿਹੜੀ ਆ ਗੰਭੀਰਤਾ ਨਾਲ ਕੋਈ ਨਿਰਪੱਖ ਏਜੰਸੀ ਤੋਂ ਅਸੀਂ ਜਾਂਚ ਦੀ ਮੰਗ ਕਰਦੇ ਹਾਂ, ਜਾਂਚ ਹੋ ਕੇ ਦੋਸ਼ੀ ਦੇ ਖਿਲਾਫ ਕਾਰਵਾਈ। ਅਕਸ਼ੈ ਕੁਮਾਰ ਕਿਸਾਨਾਂ ਦੇ ਵਿਰੋਧੀ ਆ, ਜੇ ਇਹਦੀ ਫਿਲਮ ਵਿੱਚ ਲੱਗੀ ਤਾਂ ਕੀ ਵਿਰੋਧ ਹੈ? ਧਰਨੇ ਦੇਵਾਂਗੇ,
लगता नहीं अक्षय कुमार पंजाबी हो के पंजाबियों के खिलाफ रब कर रहे हैं कई इदा का है क्योंकि पंजाबी हो गए पंजाबियों के बोल कर रहे हैं क्यों जोड़े बंदे होंगे ये पैसे के भुखे होंगे सेंटर का खुला पैसा वो पैसा दे के इन्हों खरीदा खरीद के इन्होंने परतदा साढ़े भ्रामू साढ़े खिलाफ ही परतो लगता नहीं सैलिब्रिटियां अगे ले आके ਬਾਬਾਈ ਦੇਖੋ ਮਾੜਾ ਬਾਬਾਈ ਬਹੁਤ ਹੀ ਮਹੱਤਵਪੂਰਨ ਅਤੇ ਖੁਸ਼ੀ ਦੀ ਗੱਲ ਹੈ ਕਿ ਜਦੋਂ ਤੋਂ ਸਾਡਾ ਮੋਰਚਾ ਚਾਲੂ ਹੋਇਆ ਕੇਂਦਰ ਦੀ ਸਰਕਾਰ ਨੇ ਵਿਸ਼ੇਸ਼ ਤੌਰ 'ਤੇ ਗ੍ਰਹਿ ਮੰਤਰਾਲੇ ਨੇ ਇੱਥੋਂ ਦੀਆਂ ਏਜੰਸੀਆਂ ਨੇ ਸਾਡੇ ਮੋਰਚੇ ਨੂੰ ਬਦਨਾਮ ਕਰਨ ਲਈ ਸਾਡੇ ਮੋਰਚੇ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਲਾਂਛਣ ਲਾਉਣ ਦੇ ਯਤਨ ਕੀਤੇ ਆ ਔਰ ਸਾਡੇ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਨੇ ਹਰ ਗੱਲ ਨੂੰ ਬੁਰੀ ਤਰ੍ਹਾਂ ਫੇਲ ਕੀਤਾ ਔਰ ਮੋਰਚਾ ਸਾਡਾ ਬੜੀ ਦ੍ਰਿੜਤਾ ਨਾਲ ਅੱਗੇ ਵੱਧਦਾ ਜਾ ਰਿਹਾ ਇਸ ਕਰਕੇ ਇਹ ਲੋਕ ਜਿਹੜੇ ਪੈਸੇ ਦੇ ਜਾਂ ਜਿਹੜੀਆਂ ਵਫਾਦਾਰੀਆਂ ਪਾਲ ਕੇ ਲਾਭ ਲੈਣਾ ਚਾਹੁੰਦੇ ਆ ਉਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਲੇਕਿਨ ਸਾਡੀ ਇੱਕ ਲੜਾਈ ਆ ਜਿਹੜੀ ਅਸੀਂ ਉਸ ਲੜਾਈ ਨੂੰ ਕਿਸੇ ਹੋਰ ਪਾਸੇ ਨਹੀਂ ਜਾਣ ਦੇਵਾਂਗੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਮੋਰਚਾ ਸਾਡਾ ਇਹ ਠੀਕ ਜਦੋਂ ਤੱਕ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਅਤੇ ਐੱਮ ਐੱਸ ਪੀ ਦਾ ਗਰੰਟੀ ਦਾ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਇਹ ਮੋਰਚਾ ਲੜ ਜਾ ਵੱਧਦਾ ਰਹੇਗਾ ਲੇਕਿਨ ਅਸੀਂ ਇਹੋ ਜਿਹੇ ਜਿਹੜੇ ਵੱਡੇ ਭਗਤ ਬਣ ਕੇ ਦਿਖਾਉਣਾ ਚਾਹੁੰਦੇ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਚਾਹੇ ਉਹ ਫਿਲਮੀ ਐਕਟਰ ਹੋਵੇ ਜਾਂ ਕੋਈ ਹੋਰ ਹੋਵੇ ਅਸੀਂ ਡਟ ਕੇ ਵਿਰੋਧ ਅੱਜ ਅਸੀਂ ਮਿਰਾਜ ਸਿਨਮੇ ਖੜੇ ਹਾਂ ਕਿ ਬਾਕੀ ਹੁਸ਼ਿਆਰਪੁਰ ਦੇ 2-3 ਸਿਨਮੇ ਤੁਸੀਂ ਬੰਦ ਕਰਾ ਕੇ ਆ ਜਾਓ ਇਹਨਾਂ ਨੇ 4 ਵਜੇ ਤੱਕ ਦਾ ਟਾਈਮ ਹੁੰਦਾ ਮੈਨੇਜਰ ਸਾਹਿਬ ਕੀ ਲੱਗਦਾ 4 ਵਜੇ ਬੰਦ ਕਰਨ ਜੇ ਨਹੀਂ ਕਰਨਗੇ ਤਾਂ ਕਿਸ ਰਸਤੀ ਹੋਏ ਅਸੀਂ ਸਾਨੂੰ ਪੂਰਨ ਭਰੋਸਾ ਆ ਕਿਉਂਕਿ ਜਦੋਂ ਉਹਨੇ ਟਾਈਮ ਲਿਆ ਮੈਨੇਜਰ ਨੇ ਉਹਦੀ ਮਜਬੂਰੀ ਸੀ ਇਹ ਜਿਹੜੀ ਕੰਪਨੀ ਆ ਇੱਦਾਂ ਦੀ ਰਿਸਕ ਨਹੀਂ ਲੈਂਦੀ ਜੇ ਮੰਨ ਲਓ ਕੰਪਨੀ ਰਿਸਕ ਲੈਣਾ ਚਾਹੁੰਦੀ ਆ ਇਹਨੂੰ ਚਾਲੂ ਰੱਖਣਾ ਚਾਹੁੰਦੀ ਆ ਫਿਰ ਮੇਰੇ ਸਾਥੀ ਵੀ ਪਹਿਲਾਂ ਕਹਿ ਗਏ ਆ ਅਸੀਂ ਪਿੰਡਾਂ ਦੇ ਲੋਕਾਂ ਨੂੰ ਲਿਆ ਕੇ ਟੋਟਲ ਬੰਦ ਕਰ ਦਿਆਂਗੇ ਉਹਨਾਂ ਦਾ ਜਿਹੜਾ ਇੱਥੋਂ ਕਾਰੋਬਾਰ ਆ ਉਹ ਟੋਟਲ ਬੰਦ ਕਰਾਂਗੇ ਜਦੋਂ ਤੱਕ ਇਹ ਫਿਲਮ ਹਟਾਉਂਦੇ ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਆ ਸ਼ਾਂਤਮਈ ਢੰਗ ਨਾਲ ਚੱਲੇ ਇਹ ਜ਼ਿੰਮੇਵਾਰੀ ਕਿਸ ਦੀ ਹੋਏਗੀ ਜੇਕਰ ਨਹੀਂ ਬੰਦ ਕਰ ਦਿੱਤਾ ਇਹਦੀ ਕੰਪਨੀ ਦੀ ਜ਼ਿੰਮੇਵਾਰੀ ਹੋਏਗੀ ਔਰ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਖੜ੍ਹੇ ਸੀ ਜ਼ਿੰਮੇਵਾਰ ਪੁਲਿਸ ਅਫਸਰ ਜੇ ਉਹ ਨਹੀਂ ਕਰਾਉਂਦੇ ਦੈਨ ਉਹ ਵੀ ਨਾਲ ਬਰਾਬਰ ਦੀ ਜ਼ਿੰਮੇਵਾਰ ਹੋਣਗੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਅਕਸ਼ੈ ਕੁਮਾਰ ਦੀ ਫਿਲਮ ਇੱਥੋਂ ਬੰਦ ਨਹੀਂ ਕੀਤੀ ਜਾਂਦੀ 4 ਵਜੇ ਤੱਕ ਦਾ ਟਾਈਮ ਦਿੱਤਾ ਗਿਆ ਤਾਂ ਇਸ ਦੀ ਜ਼ਿੰਮੇਵਾਰੀ ਕੰਪਨੀ ਦੀ ਅਤੇ ਪ੍ਰਸ਼ਾਸਨ ਦੀ ਹੋਏਗੀ ਦੇਖਣਾ ਹੋਵੇਗਾ ਹੁਣ ਸਰਕਾਰ ਇਸ ਨੂੰ ਕਿਸ ਤਰ੍ਹਾਂ ਲੈਂਦੀ ਅਜੀਤ ਬੈਬਟੀ ਵਲੇ ਹੁਸ਼ਿਆਰਪੁਰ ਤੋਂ ਜਵਾਬ ਸੀ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ